क्रोध कटोरी मोह भरी पिलावा अहंकार, पिलावा अहंकार पिला रहे हैं। सारे प्रधान आए हुए थे अहंकार, क्रोध बड़ोवत दुंदर, कोड़ो क्रोध प्रधान बड़ोवत दुंदर, तय मन बाबा सी इतने मन राजा आप है, मर्जी करता है, करता ना राजा का ये मर्जी ना करे, पर निराकार दे देश में राजा हुआ जो मर्जी छड़ दे, संसार च मर्जी करने वास्ते असी लड़ते हैं, मेरी मर्जी चले, पर गुरमुख मन नाल लड़दे ने भी मर्जी छड़ दे, जे बचना तो मर्जी छड़ दे, जे सुख चाहना तो मर्जी छड़ दे, जे सदा सुख चाहना तो मर्जी छड़ दे, ये कहने मेरी मर्जी च सुख है, गुरबाणी कहती है तेरी मर्जी च दुख है, 180 डिग्री का फर्क है सोच का, जे सुख को चाहे सदा शरण राम की ले, गुरबाणी कहती है तेरी मर्जी च दुख है, गुरु कहते तेरी मर्जी च दुख है, ये कहते मेरी मर्जी च सुख है, एक सौ अस्सी डिग्री का फर्क है गुरु को, एकदम इन टर्न करना पड़ना, मुड़ना पड़ना, पुठा चलना पड़ना, जेड़े जाते ने पुठे गुरु तो उस वक्त ने अपनी मर्जी जो सुख है जेड़े ये मनते ने, इसे का संसार कलेस है, घर घर कलेस इसे गलत है, भाइयों का हो, मां बाप का हो, प्यो पुत का हो, आदमी स्त्री का हो, भैन का हो, चाहे किसी का भी हो, मित्र दोस्तों का हो, गुआढ़ियों का हो, किसी का भी हो, कलेस अपनी मर्जी, बस एक कलेस का घर, इतने कलेस पैदा करना पाप है, पाप है, कलेस च पाप पैदा होने, क्रोध भी उतो पैदा हो जाए, दो भी उ वो भी उत्थे ही है, वो भी उत्थे रहने, सारे उत्थे रहने ने, जिते ए जिते जंग हो उत्थे फिर आने ने शिवजी दे जिहड़े गण ने, इहनू शिवजी दे गण कहे सारे ही, जंग जो ही कराउंदे ने, वड टुक जो ही कराउंदे ने, वो खातर वड टुक आए आपां, क्रोध आए ते वड टुक आए, या फिर लोभ से बढ़ टुका है, या फिर अहंकार की बढ़ टुका है, अपनी मर्जी के सपोर्टर है, सपोर्टर मजलस कूड़े लब की पीपी होए खुआ, क्यों मजलस की है, मन दे कौन कौन बहना, मन का सलाह मजलस हों जो राय देने वाला है, सू जो राय दिता ना कल फूक मारद, जिम्मे कहना घेर लिया फलाने ने लीडर, वो मजलस होंगी उन्हों की सलाह दे सलाइए सलाइए सलाइए, मजलस कूड़े लभ की कूड़े लभ, इन सलाह दिता पीपी हो करना, आप फायदा कूड़े लभ के, और प्रसादी आती कहना भी मैं चाहिए कूड़े लभ नहीं सी ना, मजलस चलनी मैं चाहिए, बर्दाश्त नहीं कर सकिया मैं राजा, मेरे को दो चीजा नहीं हैं, गुरु घर च दो चीजा ने, मैं लेना चाहे भै दे के ले ला या ऊ ले ला फिर मुकर जा, की सी मजलस कूड़े लगती सी, ये चीजा हासिल कर ला, लड़के तो कर नहीं सकता, लै जाने फिर मुकर जाऊंगे, दिंदे ही नहीं मेरा की बिगाड़ लू, गुरु गोबिंद सिंह तो मंगता सी ओह राजा, आहो अपने कजल मजलस कूड़े लभ की पीपी होए ख्वार, पीपी होए ख्वार, लोभ का जिहड़ा है ना इच्छा,
ਲੋਭ ਦੀ ਪੂਰਤੀ ਕਿੰਨੀ ਕਰ ਲਓ ਇਹ ਫਿਰ ਓਨਾ ਹੀ ਵਧੀ ਜਾਂਦਾ। ਜਿੰਨਾ ਮਰਜ਼ੀ ਪੀ ਜਾਓ ਚਸ਼ਮੇ 'ਚ ਪਾਣੀ, ਦਰਿਆ ਦਾ ਪਾਣੀ ਕਿੰਨਾ ਕੁ ਪੀ ਜਾਊ? ਪੀ ਹੁੰਦਾ ਦਰਿਆ ਹੈ, ਤੂਫਾਨ ਆਉਂਦਾ, ਤੂੰ ਕਿੰਨਾ ਕੁ ਪਾਣੀ ਪੀ ਲੈਂਦਾ? ਕਿੰਨਾ ਕੁ ਇੱਛਾ ਉਹਨੂੰ ਪੂਰੀਆਂ ਕਰ ਦੇਗਾ? ਉਹ ਤਾਂ ਹੜ ਵਗ ਦਾ ਇੱਛਾ, ਜਿੰਨੀਆਂ ਪੂਰੀਆਂ ਕਰਦਾ ਉਨਾ ਹੜ ਹੋਰ ਵੱਜ ਜਾਂਦਾ ਤੇਜ਼, ਘਟਦੀਆਂ ਨੀ ਸਭ ਵੱਧਦੀਆਂ। ਸ਼ਾਇਦ ਘਟੇ ਘੁੱਟਦਾ ਕਰਨੀ ਲਾਹਣ ਸਤ ਗੁੜ ਸੱਚ ਸਰਾ ਕਰ ਸਾਰ। ਕਰਨੀਆਂ ਜਿਹੜੀਆਂ ਲਾਹਣ ਸਤ ਗੁੜ, ਯੋਗ ਕੁਛ ਕਰਦਾ ਆਪਣੀ ਕਰਨੀਆਂ ਜਿਹੜੀ ਉਹ ਲਾਹਣ ਨੇ ਘੁੱਟ ਜਾਂਦਾ ਸਭ ਕੁਛ, ਲਾਹਣ ਸਭ ਕੁਛ ਘੁੱਟ ਜਾਂਦਾ। ਲਾਹਣ ਦੇ ਵਿੱਚੋਂ ਜਿਹਦੇ ਵਿੱਚ ਘੋਲਦੇ ਆ, ਗੁੜ ਘੋਲਦੇ ਆ, ਪਾਣੀ ਘੋਲਦੇ ਆ, ਕਿੱਕਰ ਦਾ ਸਾਕਿਆ ਹੋਰ ਰੂੜਾ ਪਰਾ ਪਾ ਕੇ ਉਹ ਲਾਹਣ ਬਣਾਉਂਦੇ, ਉਹ ਸ਼ਰਾਬ ਕਰਦੇ। ਸ਼ਰਾਬ ਤੋਂ ਪਹਿਲਾਂ ਦੁਰਮਤ ਇੱਥੋਂ ਨਿਕਲਦੀ ਹੈ, ਇਹਨਾਂ ਚੀਜ਼ਾਂ ਚੋਂ ਸਾਰੀਆਂ ਚੋਂ ਦੁਰਮਤ ਪੈਦਾ ਹੋਊਗੀ। ਦੁਰਮਤ ਬੰਦ ਨੀ ਪੈਦਾ ਕਰਨੀ, ਸਭ ਕੁਛ ਪੈਂਦਾ ਵਿੱਚ। ਇਹਦਾ ਜਿਹੜਾ ਸਾਰ ਨਿਕਲੂ, ਇਹਦਾ ਜਿਹੜਾ ਸਾਰ ਨਿਕਲੂ ਨਾ, ਸਾਰ ਤੱਤ, ਉਹ ਦੁਰਮਤ ਹੋਊ। ਦੂਜੀ ਹੈ ਜੀ, ਕਰਨੀ ਲਾਹਣ ਸਤ ਗੁੜ ਸੱਚ ਸਰਾ ਕਰ ਸਾਰ। ਅੱਛਾ, ਜੇ ਕਰਨੀ ਲਾਹਣ ਸਤ ਗੁੜ ਹੋਵੇ, ਤੂੰ ਹੀ ਬਦਲਦੀ ਹੈ ਜੋ ਕਰਨੀ ਹੈ ਸਾਡੀ, ਹੁਕਮ ਦੇ ਵਿੱਚ ਭਾਂਡੇ ਚੱਲੀਏ, ਹੁਕਮ ਦੇ ਭਾਂਡੇ 'ਚ ਤਾਂ ਕਰਨੀ ਬਦਲ ਸਕਦੀ ਹੈ ਜੇ ਸੱਤ ਗੁੜ ਪਾਈਏ, ਝੂਠ ਛੱਡਦੀ ਹੈ ਮਾਇਆ ਤੋਂ ਇਲਾਵਾ। ਜੇ ਸੱਤ ਗੁੜ ਪਾਈਏ ਸੱਚ ਸਾਰਾ, ਕਹਿੰਦੇ ਸੱਚ ਦੀ ਸ਼ਰਾਬ ਨਿਕਲੂਗੀ, ਸਰਾ ਸ਼ਰਾਬ ਨੂੰ ਕਹਿੰਦੇ ਨੇ। ਸੱਚ ਸਰਾ ਗੁੜ ਬਾਹਰ ਆ, ਜਿਸ ਵਿੱਚ ਸੱਚਾ ਹੋਣਾ, ਤਿਸ ਵਿੱਚ ਸੱਚਾ ਰਹੋ, ਫਿਰ ਮਤ ਬਦਲ ਜੂਗੀ, ਫਿਰ ਗੁਰਮਤ ਹੋ ਜੂਗੀ, ਫਿਰ ਦੁਰਮਤ ਦੀ ਜਗ੍ਹਾ ਗੁਰਮਤ ਹੋ ਜੂਗੀ। ਕਰਨੀ ਲਾਹਣ ਉਹ ਵੀ ਸ਼ਰਾਬ ਹੈ, ਉਹਦਾ ਵੀ ਨਸ਼ਾ, ਦੁਰਮਤ ਦਾ ਵੀ ਨਸ਼ਾ, ਉਹਦਾ ਵੀ ਨਸ਼ਾ, ਉਹਦਾ ਨਸ਼ਾ ਟਿਕਾਊ ਹੈ, ਦੋਵੇਂ ਨਸ਼ੇ ਟਕਰਾ ਜਾਂਦੇ। ਉਹ ਰਾਜੇ ਨੂੰ ਰਾਜਾ ਸਮਝਦਾ ਹੀ ਨਹੀਂ, ਸ਼ਰਾਬ ਦੇ ਨਸ਼ੇ ਰਾਜੇ ਨੂੰ ਰਾਜਾ ਸਮਝਦਾ, ਅੰਮ੍ਰਿਤ ਕਾ ਵਪਾਰੀ ਕਰ ਦਿੱਤਾ, ਉਹ ਵੀ ਕਹਿੰਦਾ ਫਿਰ ਇਹ ਰਾਜੇ ਸਭ ਦੇ ਵਿਚਾਰ ਕੇ ਝੂਠੇ ਕਰਦੇ ਦੁਆ ਚ, ਰਾਜਾ ਤੜਫ ਜਾਂਦਾ, ਨਸ਼ੇ ਚ ਬੋਲਦਾ, ਨਸ਼ੇ ਚ ਬੋਲਦਾ, ਉਹ ਆਪਣਾ ਨਸ਼ਾ, ਉਹਦਾ ਜਿਹੜਾ ਵੱਡਾ ਰਾਜਾ ਉਹਦੇ ਨਾਲ ਸੰਪਰਕ ਹੋ ਗਿਆ, ਉਹਨੇ ਰਾਜਾ ਦੇਖ ਲਿਆ ਹੈ ਕੌਣ, ਉਹਨੇ ਹੁਕਮ ਦੇਖ ਲਿਆ ਚੱਲਦਾ ਕੀ, ਇਹਦਾ ਹੁਕਮ ਨੀ ਚੱਲਦਾ, ਇਹਦਾ ਫਿਰ ਰੌਲਾ ਪਾਉਂਦਾ, ਉਹਨੂੰ ਸਮਝ ਆ ਗਈ ਹੁਕਮ ਦੀ, ਸੰਸਾਰ ਚੱਲਦਾ ਕੀ, ਸੰਸਾਰ ਚ ਹੁਕਮ ਕੀਤਾ ਐਕਚੁਅਲੀ ਚੱਲਦਾ ਕੀ, ਜਾਂ ਉਹਨੂੰ ਸਮਝ ਆ ਗਈ, ਉਹ ਕਹਿੰਦਾ ਇਹ ਤਾਂ ਬਕਵਾਸ ਕਰਦਾ, ਰਾਜਾ ਹੈ ਹੀ ਨਹੀਂ, ਦੁਨੀਆਂ ਨੂੰ ਰਾਜਾ ਕਹਿੰਦੇ, ਉਹ ਕਹਿੰਦਾ ਰਾਜਾ ਹੈ ਨਹੀਂ, ਉਹ ਕਹਿੰਦਾ ਵੀ ਇਹਨੂੰ ਸਮਝਾ ਦਿਓ ਰਾਜਾ ਮੰਨ ਲਵੇ, ਉਹ ਕਹਿੰਦਾ ਮੈਂ ਮੰਨਾਂ ਕਿ ਮੈਂ ਝੂਠ ਬੋਲਾਂ। ਪ੍ਰਿਥਵੀ ਜ਼ਮੀਨ ਗੋਲ ਹੈ ਔਰ ਘੁੰਮਦੀ ਹੈ, ਮੈਂ ਕਿਵੇਂ ਮੰਨ ਲਾਂ ਜਦ ਘੁੰਮਦੀ ਹੈ? ਉਹ ਕਹਿੰਦੇ ਕਹਿੰਦੇ ਜ਼ਮੀਨ ਚਪਟੀ ਹੈ, ਉਹ ਕਹਿੰਦਾ ਮੇਰੇ ਕਹਿੰਦੇ ਕਿਹੜਾ ਚਪਟੀ ਹੋਜੂ, ਕਹਿੰਦੇ ਪਰ ਤੂੰ ਇਹ ਨਾ ਕਹਿ, ਸਾਡੇ ਪੀਰਾਂ ਨੇ ਕਿਹਾ, ਸਾਡੇ ਗ੍ਰੰਥ ਕਹਿੰਦੇ ਨੇ ਜ਼ਮੀਨ ਚਪਟੀ ਹੈ, ਚਟਾਈ ਹੈ, ਇਹ ਕਹਿ, ਉਹ ਕਹਿੰਦਾ ਜਾਂ ਹੈਗੀ ਹੈ ਜੀ, ਉਹਨੂੰ ਦੇਖ ਕੇ ਕਹਿ ਰਹੇ, ਉਹ ਬਿਨਾਂ ਦੇਖੇ ਨੇ ਕਹੀ ਹੋਈ ਸੀ ਗੱਲ, ਚਪਟੀ ਪਾਣੀ ਦੇ ਉੱਤੇ ਚਟਾਈ ਵਿਛਾਤੀ, ਸਾਇੰਸਦਾਨ ਨੇ ਦੱਸੀ ਗੋਲ ਘੁੰਮਦੀ ਹੈ, ਉਹ ਕਹਿੰਦੇ ਇਹ ਨਾ ਕਹਿ, ਸਾਡੇ ਧਰਮ ਜੀ ਨੇ ਲਿਖਿਆ, ਉਹ ਕਹਿੰਦੇ ਜਾਂ ਹੈਗੀ ਹੈ, ਮੈਂ ਇਹ ਸਿਰਫ ਦੁਨਿਆਵੀ ਗੱਲ ਹੈ, ਸਿਰਫ ਉਹਦੀ ਤਾਂ ਜ਼ਮੀਨ ਹੈ ਦੇਖੀਏ ਨਾ, ਜਿਹੜਾ ਸੱਚ ਨੂੰ ਦੇਖ ਲਵੇ, ਉਹਦਾ ਹਾਕਮ ਨੂੰ ਦੇਖ ਲਵੇ, ਹੁਕਮੇ ਮੰਨੇ, ਸਾਇੰਸਦਾਨ ਨਹੀਂ ਮੰਨ ਰਿਹਾ, ਸਾਇੰਸਦਾਨ ਨਹੀਂ ਮੰਨ ਰਿਹਾ, ਦੁਨਿਆਵੀ ਸੱਚਾਈ, ਦੁਨਿਆਵੀ ਸੱਚਾਈ ਦੇਖ ਕੇ ਉਹ ਦੂਆ ਕਿਵੇਂ ਮੰਨ ਲਵੇ? ਉਹ ਕਹਿੰਦੇ ਜੇਲ ਚ ਪਾ ਦੋ, ਕਹਿੰਦੇ ਪਾ ਦੋ, ਫਿਰ ਉਹਨਾਂ ਨੇ ਸੋਚਿਆ ਵੀ ਜੇ ਇਹਨੂੰ ਫਾਂਸੀ ਵੀ ਦੇ ਦਿੱਤੀ ਬਿਲਾਲੀ, ਉਹ ਫਿਰ ਦੁਨੀਆਂ ਤਾਂ ਵੱਲੋਂ ਵੀ ਉਹਨੂੰ ਫਾਂਸੀ ਦੇ ਦਿੱਤੀ, ਉਹ ਸੱਚਾ, ਉਹ ਫਿਰ ਵਿੱਚ ਸਮਝੌਤਾ ਕਰ ਰਹੇ ਵੀ ਤੂੰ ਯਾਰ ਕਹਿ ਦੇ ਫਿਰ ਕੀ ਹੈ,
ਆਪਣਾ ਧਰਮ ਦਾ ਨੁਕਸਾਨ ਹੁੰਦਾ, ਤੂੰ ਸੱਚਿਆ ਤਾਂ ਤੂੰ ਹੀ ਹੈ ਪਰ ਆਪਣਾ ਨੁਕਸਾਨ ਹੁੰਦਾ, ਆਪਣਾ ਧਰਮ ਦਾ ਚੰਗਾ ਨਹੀਂ ਲੱਗਦਾ ਹੈ। ਉਹ ਕਹਿੰਦਾ ਚੰਗਾ ਮੈਂ ਇੰਨੀ ਗੱਲ ਕਹੂੰਗਾ, ਇੱਦਾਂ ਨਹੀਂ ਮੈਂ ਕਹਿੰਦਾ ਚਪਟੀ ਹੈ, ਵੀ ਜੇ ਤੁਸੀਂ ਕਹਿੰਦੇ ਹੋ ਮੈਂ ਕਹਿ ਦਿੰਦਾ ਚਪਟੀ ਹੈ, ਪਰ ਜ਼ਮੀਨ ਗੋਲ ਹੈ, ਜ਼ਮੀਨ ਤਾਂ ਗੋਲ ਹੈ, ਪਰ ਜੇ ਤੁਸੀਂ ਕਹਿੰਦੇ ਤਾਂ ਮੈਂ ਕਹਿ ਦਿੰਦਾ ਚਪਟੀ, ਇੰਨੀ ਗੱਲ ਕਹੂੰ ਕਹਿੰਦੇ ਚੱਲ ਇੰਨੀ ਉਹ ਕਹਿੰਦੇ ਅਲ ਵਿਚਾਰਾ ਜਿਹਾ ਕਰ ਲਿਆ ਤਾਂ ਰਾਜੀ ਨਾ ਕੀਤਾ। ਜਿਹੜਾ ਇੱਧਰ ਸੱਚ ਨੂੰ ਜਾਣ ਲੱਗੇ ਉਹ ਕਿਵੇਂ ਮੰਨੇ, ਬਹੁਤ ਮੁਸ਼ਕਲ ਆ ਮੰਨਣਾ। ਉਹ ਵੀ ਨਸ਼ੇ 'ਚ, ਆਪਣੇ ਨਸ਼ੇ 'ਚ, ਸੱਚ ਦਾ ਨਸ਼ਾ ਕੂੜ ਦੇ ਨਸ਼ੇ ਨੂੰ ਬਹੁਤ ਜ਼ਿਆਦਾ ਹੁੰਦਾ, ਉਹ ਹਮੇਸ਼ਾ ਰਹਿਣ ਵਾਲਾ ਨਸ਼ਾ, ਉਹਨੂੰ ਬਹੁਤ ਤੋਂ ਉੱਪਰ ਚਲਾ ਗਿਆ, ਉਹਨੂੰ ਪਤਾ ਜੀ ਆਤਮਿਕ ਮਰਦੀ ਨਹੀਂ, ਉਹ ਮੌਤ ਤੋਂ ਡਰਦਾ ਰਾਜਾ, ਇਹ ਮੌਤ ਤੋਂ ਡਰਦਾ ਨਹੀਂ, ਨਸ਼ਾ ਕਿਹਦਾ ਜ਼ਿਆਦਾ ਹੈ, ਡਰਦਾ ਨਹੀਂ ਉਹਦਾ ਜ਼ਿਆਦਾ, ਨਿਰਭੈ ਕਰਦਾ ਨਸ਼ਾ, ਦੂਆ ਵੀ ਨਿਰਭੈ ਕਰਦਾ, ਨਿਰਭੈ ਕਰਦਾ ਮਾੜਾ ਨਹੀਂ ਹੈ, ਨਿਰਭੈ ਗੁਰੂ ਨੇ ਵੀ ਕਰਨਾ। ਜੇ ਇਹੀ ਨਸ਼ਾ ਬਣਾ ਕੇ ਹੋਰ ਨਿਰਭੈ ਦਾ ਟੀਕਾ ਲਾਈਏ ਛੇਤੀ ਹੋ ਜੂ, ਇਸ ਕਰਕੇ ਜਦੋਂ ਜੰਗ ਦੇ ਵਿੱਚ ਲੜਦੇ ਸੀਗੇ ਛੂਟ ਸੀਗੀ ਵੀ ਜਿਹੜਾ ਸ਼ਰਾਬ ਪੀ ਕੇ ਲੜ ਸਕਦਾ ਸ਼ਰਾਬ ਪੀ ਸਕਦਾ, ਹੁਣ ਵੀ ਛੂਟ ਹੈ ਸਰਕਾਰ ਨੇ ਦਿੱਤੀ, ਗੁਰੂ ਘਰ 'ਚ ਵੀ ਛੂਟ ਸੀ, ਅਸੀਂ ਦੇ ਵਿੱਚ ਲਿਖਿਆ ਉਹਨਾਂ ਨੇ ਲੜਾ ਸੂ ਸੋਫੀ ਕਰਿਆ ਯੁੱਧ ਕਰੁੱਧ, ਜਿਹੜੇ ਨਹੀਂ ਸੀ ਏਦਾਂ ਕਰ ਸਕਦੇ ਉਹਨਾਂ ਨੇ ਇੱਕ ਬਾਣੀ ਬਣਾਈ ਉਗਰਦੰਤੀ, ਉਹਦਾ ਨਾਮ ਉਗਰਦੰਤੀ, ਔਰ ਉਹਦੇ ਵਿੱਚ ਪੰਕਤੀਆਂ ਲਿਖੀਆਂ ਜਿਹੜਾ ਸੂਬ ਸੋਫੀ ਹੈ ਪੰਡਿਤ ਸ਼ਰਾਬ ਨਹੀਂ ਸੀ ਵੀ ਇਹਦੇ ਲੜ ਵੀ ਨਹੀਂ ਸੀ ਸਕਦੇ, ਕਮਜ਼ੋਰ ਮਨ ਕਮਜ਼ੋਰ ਹੋ ਜਾਂਦਾ, ਲੜਦਾ ਕਿਉਂ ਨਹੀਂ ਸ਼ਰਾਬ ਨਹੀਂ ਪੀਂਦਾ, ਸਾਰੀ ਲੜੂਗੇ ਤਾਂ ਉਹ ਕਹਿੰਦੇ ਜਿਹੜੇ ਨਹੀਂ ਪੀਂਦੇ ਉਹ ਆਹ ਬਾਣੀ ਬੜਿਆ ਕਰੋ ਤਾਂ ਲੜ ਸਕੂਗੇ, ਨਹੀਂ ਲੜ ਨਹੀਂ ਸਕਦਾ ਉਸ ਖਤਰ ਗੁਰਦੰਤੀ ਬਾਣੀ ਬਣੇ ਪੰਕਤੀ ਲਿਖੀ ਲੜਾ ਸੂਬ ਸੋਫੀ ਕਰਿਆ ਯੁੱਧ ਕਰੁੱਧ, ਸੂਬ ਸੋਫੀ ਕ੍ਰੋਧ ਦੇ ਵਿੱਚ ਹੋ ਕੇ ਜੰਗ ਕਰੂਗਾ, ਗਿਆਨ ਦੇ ਵਿੱਚ ਹੋ ਕੇ ਨਹੀਂ ਜੰਗ ਕਰੂਗਾ, ਗੁੱਸੇ 'ਚ ਆ ਕੇ ਜੰਗ ਕਰੂਗਾ, ਕਰਿਆ ਯੁੱਧ ਕਰੁੱਧ, ਕਿਉਂਕਿ ਉੱਥੇ ਕ੍ਰੋਧ ਹੀ ਹੋਣਾ ਸ਼ਰਾਬ ਪੀ ਕੇ, ਜਿਵੇਂ ਬਾਣ ਲੱਗ ਗਿਆ ਉੱਥੇ ਰੋਸ ਹੈ ਗੁੱਸਾ ਨਹੀਂ ਹੈ, ਰੋਸ ਹੋਰ ਗੱਲ ਹੁੰਦੀ ਹੈ, ਰੋਸ ਗਿਆਨ ਬਣ ਦਾ ਹੁੰਦਾ, ਰੋਸ ਹੁੰਦਾ ਵੀ ਤੂੰ ਹੁਕਮ ਤੋਂ ਵਿਰੁੱਧ ਮੈਨੂੰ ਮਾਰਨਾ ਚਾਹੁੰਦਾ ਜਾਂ ਮੈਨੂੰ ਮਾਲਕ ਨਹੀਂ ਮਾਰਦਾ ਤੂੰ ਮੈਨੂੰ ਮਾਰੇਗਾ, ਉਹ ਰੋਸ ਹੈ, ਰੋਸ ਹੋਰ ਗੱਲ ਹੈ, ਗੁੱਸਾ ਹੋਰ ਗੱਲ, ਕ੍ਰੋਧ ਹੋਰ ਗੱਲ, ਕਿੰਨਾ ਫਰਕ ਹੈ ਲਫ਼ਜ਼ਾਂ ਦੇ ਵਿੱਚ, ਉੱਥੇ ਰੋਸ ਲਿਖਿਆ ਤੂੰ ਗੁੱਸਾ ਲਿਖਿਆ ਤੁਹਾਨੂੰ ਇੱਕੋ ਜਿਹਾ ਲੱਗਦਾ, ਇੱਕੋ ਜਿਹਾ ਨਹੀਂ ਹੈਗਾ, ਰੋਸ ਹੈ ਉੱਥੇ ਲਿਖਿਆ, ਰੋਸਾ ਹੁੰਦਾ ਨਜਾਇਜ਼ ਗੱਲ 'ਤੇ, ਰੋਸਾ ਤਾਂ ਆਪਣੇ 'ਤੇ ਵੀ ਹੁੰਦਾ, ਸਕੇ 'ਤੇ ਵੀ ਹੁੰਦਾ, ਸਕੇ 'ਤੇ ਰੋਸਾ ਹੁੰਦਾ ਗੁੱਸਾ ਨਹੀਂ ਹੁੰਦਾ, ਦੂਏ 'ਤੇ ਗੁੱਸਾ ਹੁੰਦਾ ਰੋਸਾ ਨਹੀਂ ਹੁੰਦਾ, ਕਹਿੰਦੇ ਇਹਦਾ ਕਾਹਦਾ ਰੋਸਾ, ਦੁਸ਼ਮਣ 'ਤੇ ਗੁੱਸਾ ਹੁੰਦਾ ਆਪਣੇ 'ਤੇ ਰੋਸਾ ਹੁੰਦਾ, ਫਰਕ ਹੋਇਆ ਨਾ, ਪਹਿਲੇ ਇੱਕੋ ਜਿਹਾ ਲੱਗਦਾ ਸੀ ਤੁਹਾਨੂੰ, ਗੁਰੂ ਗੁਰੂ ਰੋਸਾ ਉਹ ਗੁੱਸਾ ਨਹੀਂ ਹੁੰਦਾ, ਰੋਸ ਗਿਆਨ ਦੀ ਅਵਸਥਾ 'ਚ ਹੁੰਦਾ, ਗਿਆਨ ਦੀ ਅਵਸਥਾ 'ਚ ਹੁੰਦਾ, ਕਹਿੰਦੇ ਗਿਆਨੇ ਕੀ ਬਡਨੀ ਮੈਨੂੰ ਹੱਥ ਲੈ ਪਾਤਲ ਤਾਂ ਕੁਤਬਾਰ ਬਹਾਰੋ, ਉਹਨਾਂ ਨੇ ਗਿਆਨ ਦੀ ਕੈਂਚੀ ਨਾਲ ਕਾਇਰ ਤਾਂ ਕੱਟ ਕੇ ਅੰਦਰੋਂ ਸੁੱਟੀ ਹੈ, ਉਹਨਾਂ ਨੇ ਦਾਰੂ ਪੀ ਕੇ ਸੁੱਟੀ, ਦੋਵਾਂ 'ਚ ਫਰਕ, ਉਹ ਟਾਈਮਲੀ ਹੈ ਸਿਰਫ ਉਹਨਾਂ ਦੀ, ਉਹਨਾਂ ਦੇ ਜਿੰਨੀ ਦੇਰ ਨਸ਼ਾ, ਹਾਂ ਉਹ ਟਿਕਾ ਉਹਨਾਂ ਦਾ ਟਿਕਾਊ ਹੈ, ਇੰਨਾ ਫਰਕ, ਟੈਂਪਰੇਰੀ ਨਸ਼ਾ ਨਾ ਉਹ ਹੈ, ਸੱਚ ਦਾ ਨਸ਼ਾ, ਸੱਚ ਦਾ ਨਸ਼ਾ